पिछले कुछ दिनों तो लगातार एक घटना वापर रही है। पहला सारागढ़ी सरां दे कोल एक धमाका होया, उस तो बाद फिर दूए दिन एक धमाका फिर होया जिहदे बारे तफतीश जिहड़ी डूंघाई च करनी बनती सी। मैं उस दिन भी कहा सी कि इनू लाइटली नहीं लेना चाहिदा, इनू सीरियसली लैके इस गल नू डंगाई तक जाया जावे कि इन्हां दे पिछे जिहड़ा आ इह कीड़ी शक्ति आ जिहड़ी गलियारे दे विच साडी स्ट्रीट दे विच जिहड़ी इहो जिही उह इंडीकेशनां दे रहे आ। पर मैं कह सकदा इह सरकार दी टोटल फेलियर आ। जे इहनूं डंगाई दे नाल इहदी जांच कर ली जांदी ते शायद आ जिहड़ी रात घटना वापरी आ इह घटना ना वापरदी। ते मैनूं इक होर भी भावना लगदी आ कि पिछे कुछ समा इहो जिहा चलिया, उह सुख शांती नाल समा सारा जिहड़ा बतीत हो गया, इह मेरा ख्याल उह एपीसोड तों बाद दूआ एपीसोड शुरू हो गया। मैं रूल आउट नहीं करदा इहदे पिछे किहड़ियां शक्तियां आ, मैं हाले उहनां बारे कोई, क्योंकि अननोन ही हुंदे आ जिहड़े इहो जिहियां घिनौणियां हरकतां करदे आ गुरू घरां नाल संबंधित। पर मैं यह महसूस करदा वी इहदे पिछे कोई साजिश बहुत डूंघी आ, जिहड़ी साजिश किसे वल नूं इशारा कर रही आ कि हालातां नूं किवें मुड़ गंधले करना। सो इह जिहड़ी रात घटना वापरी आ बहुत निंदणयोग ने, बहुत दुखदाई आ। इह गुरु रामदास पातशाह दी पवित्र नगरी आ, इस पवित्र नगरी दे विच हर एक बंदा आके सुख शांति मंगदा ते सतगुरु जी सुख शांति प्रदान करदे आ। पर कुछ ताकतां जिहड़ियां ओह इस धार्मिक भावना नाल भी खिलवाड़ कर जांदियां अपनियां पोलिटिकल एंड्स दी पूर्ती लई। पर मैं कहना चाहुंदा कि गुरु दारिया इत्थे जिहड़ा चढ़ के आया ओह गुरु साहब जी ने उहदा आप ही जिद्दां भी इतिहास गवाह आ उत्तर दित्ता। ते जो कोई दुखी हिरदे नाल आके इस दर ते आके अरदास करदा, सतगुरु जी उहदी दर दे उत्ते अरदास प्रवान भी करदे। इह नमाणियां दा घर आ, निताणियां दा घर आ। सो अज रात इह तकरीबन 12:09-10 दी घटना आ, और उस घटना दे विच जिस वेले इह इधरले पासे धमाका होया, साडे जिहड़े मुंडे सीसी फुटेज वाले जिहड़े उत्थे कैमरियां ते बैठे आ, उन्हां ने इह सारा देख के अपनी जिहड़ी टीम सी उह सारी नठाई। पिछले पासे पहलां उन्हें अंदर आ के देखिया भी जिस बाशरूम दे विच, क्योंकि सीसीटीवी कैमरे लगे आ, उह बाशरूम सुक्का सी। उस तों बाद बाहरले पासे जा के देखिया धुआं सीगा, मेन बाइल पुलिस भी उधरों बाहरले पासे आ गई, उन्हें भी आके सारी जिन्नी भी पुछ पड़ताल। ते उस तों इलावा जिहड़े साडी टीम गई सी उन्हां नूं उत्थों कुछ टुकड़े कागजां दे जिहड़े ओह मिले, ओह कागज़ दे टुकड़े जिहड़े सी ओह पुलिस दे सपुरद कर दित्ते। बाद दे विच दौड़बाज करदिआं ते जिहड़ी साडे उत्थे कैमरियां दे उत्ते इंचार्ज लग्गा आ, उहने बच्चे ने मेहनत करके उस घटना दे समें दी सारी वीडियो जिहले कढ़ी ते साडे कोल इक बंदा जिहड़ा ओह लोकेट हो गया, और उहने उहदे तहत ही साडे मैनेजर साहिबानां नूं ते जिहड़ा साडा सुरक्षा दस्ता उत्थे मौजूद आ, उह सुरक्षा दस्ते नूं तुरंत हरकत 'च लिआंदा, क्योंकि उहदी जिहड़ी आइडेंटिफिकेशन सी कैमरियां दे विच आ चुकी सी। उह इह कांड तों बाद जा के सौ गया, बाहर बरांडे सुत्ता सी, ते साडे फिर उह सुरक्षा दस्ते तुरंत जिहड़े आ हरकत विच आए, और उह बंदा जिहड़ा सी उह लोकेट हो गया, उह बंदा एप्रीहेंड कीता, ते मीनवाइल जिहड़ी पुलिस आ उह भी आ गई सी। हुण उहदे नाल उस बंदे दी पुछगिछ तों बाद कोई एक जोड़ा होर नाल सी उहनां दा,
ਉਹ ਵੀ ਪੁਲਿਸ ਨੇ ਐਪਰੀਹੈਂਡ ਕਰਕੇ ਲਿਆ ਗਿਆ ਨਾਲ। ਪਰ ਮੈਂ ਕਹਿ ਸਕਦਾ ਕਿ ਜਿਹੜੇ ਸਾਡੇ ਇਹ ਮੁੰਡੇ ਜਿੰਨੇ ਵੀ ਉੱਥੇ ਕੈਮਰਿਆਂ 'ਤੇ ਬੈਠੇ ਆ ਅਤੇ ਜਿੰਨੇ ਵੀ ਸੁਰੱਖਿਆ ਦੱਸਦੇ ਆ, ਇਹਨਾਂ ਨੇ ਤੁਰੰਤ ਹਰਕਤ 'ਚ ਆਉਣ ਦੇ ਵਿੱਚ ਜਿਹੜਾ ਕਾਰਜ ਤੇਜ਼ੀ ਨਾਲ ਕਰਕੇ ਇਹਨਾਂ ਨੇ ਇੱਥੇ ਵੱਡਾ ਕੋਈ ਦੁਰਘਟਨਾ ਹੋਣ ਤੋਂ ਬਚਾ ਲਈ। ਇਹ ਮੈਂ ਸਮਝਦਾ ਇਹਨਾਂ ਦਾ ਹੌਸਲਾ ਜਿਹੜਾ ਇਹਨੂੰ ਹੌਸਲੇ ਨੂੰ ਹੋਰ ਜਿਹੜਾ ਵਧਾਉਣਾ ਚਾਹੀਦਾ ਕਿ ਇਹਨਾਂ ਨੇ ਸਾਰਾ ਹੀ ਕਾਰਜ ਜਿਹੜਾ ਉਹ ਕੀਤਾ। ਬਾਕੀ ਕਿਉਂਕਿ ਤੁਸੀਂ ਮੀਡੀਆ ਆ ਸਾਰੇ, ਜਿਹੜੇ ਐਪਰੀਹੈਂਡ ਹੋਏ ਬੰਦੇ ਉਹ ਪੁਲਿਸ ਕੋਲ ਆ, ਉਹ ਬਾਕੀ ਦੀ ਤਫਤੀਸ਼ ਪੁਲਿਸ ਨੇ ਕਰਨੀ ਆ। ਪਰ ਸਰਕਾਰ ਦੀ ਨਲੈਕੀ ਅਤੇ ਨਾਕਾਮੀ ਆ ਕਿ ਜੇ ਪਹਿਲਾਂ ਦੋ ਇੰਸੀਡੈਂਟਾਂ ਨੂੰ ਡੰਗਾਈ ਦੇ ਨਾਲ ਬਚਿਆ ਜਾਂਦਾ ਤਾਂ ਆਹ ਤੀਜੀ ਘਟਨਾ ਨਹੀਂ ਸੀ ਹੋਣੀ। ਸੋ ਮੈਂ ਤਾਂ ਸਮਝਦਾ ਪੁਲਿਸ ਦੀ ਇਹਦੀ ਆਪਣੇ ਸਰਕਾਰ ਦੀ ਟੋਟਲ ਫੇਲੀਅਰ ਇਸ ਕਰਕੇ ਆ ਕਿ ਇਹਨੂੰ ਸੀਰੀਅਸਲੀ ਲੈਂਦੇ ਹੀ ਨਹੀਂ। ਇਸ ਕਰਕੇ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਕੋਈ ਨੁਕਸਾਨ ਹੋਣ ਤੋਂ ਬਚ ਗਿਆ। ਅਤੇ ਗੁਰੂ ਦਰ ਦੇ ਵਿੱਚ ਅਰਦਾਸ ਵੀ ਆ, ਤੁਸੀਂ ਵੀ ਸਾਰੇ ਮੀਡੀਆ ਵਾਲੇ ਕਰਿਓ, ਆਪਾਂ ਇੱਕ ਯਤਨ ਕਰੀਏ ਇਹਦੇ ਉੱਤੇ। ਆਪਾਂ ਕਈ ਵਾਰੀ ਕੋਈ ਇਹੋ ਜਿਹਾ ਸਵਾਲ ਕਰ ਲੈਂਦੇ ਜਿਹੜੇ ਸਵਾਲ ਹਾਲੇ ਉਸ ਇਨਵੈਸਟੀਗੇਸ਼ਨ ਦੇ ਘੇਰੇ ਦੇ ਵਿੱਚ ਆ, ਉਹ ਸਾਰਾ ਸਮੇਂ ਅਨੁਸਾਰ ਜਿਹਲੇ ਇੱਕ ਹੁਣ ਪਹਿਲਾਂ ਪੁਲਿਸ ਦਾ ਦੇਖਦੇ ਹਾਂ, ਪੁਲਿਸ ਕਿੱਧਰ ਨੂੰ ਜਾਂਦੀ ਆ, ਪੁਲਿਸ ਕੀ ਕਰਦੀ ਆ, ਉਹ ਤੋਂ ਬਾਅਦ ਫਿਰ ਅਗਲਾ ਵੀ ਕਰਾਂਗੇ ਜਿਹੜੀ ਇਹਦੀ ਹੋਈ ਕਾਰਵਾਈ। ਪਰ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਮੈਂ ਤਾਂ ਸਾਰਿਆਂ ਨੂੰ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਪੈਨਿਕ ਨਾ ਹੋਵੋ, ਨਾ ਡਰ ਭੈ ਦੇ ਵਿੱਚ ਰਹੋ। ਇਹ ਗੁਰੂ ਸਾਹਿਬ ਕਿਰਪਾ ਕਰਨ, ਇੱਥੇ ਮਾਹੌਲ ਬਿਲਕੁਲ ਠੀਕ ਠਾਕ ਆ। ਇਹ ਜਿਹੜੇ ਸਾਡੇ ਕੈਮਰਿਆਂ ਵਾਲੇ ਬੱਚੇ, ਇਹਨਾਂ ਨੂੰ ਮੈਂ ਜਿੱਥੇ ਇਹਨਾਂ ਦੀ ਪਿੱਠ ਵੀ ਥਰਪੜਾਉਣਾ ਔਰ ਇਹਨਾਂ ਨੂੰ ਹੋਰ ਵੀ ਕਰਦਾ। ਆਹ ਹੁਣ ਅਸੀਂ ਬੈਠ ਕੇ ਮੀਟਿੰਗਾਂ ਵੀ ਕਰਾਂਗੇ ਵੀ ਫਰਦਰ ਇਹਦੇ ਵਿੱਚ ਕੋਈ ਸਕੈਨਰ ਵਗੈਰਾ ਜੋ ਝੋਲੇ ਲੈ ਕੇ ਆਉਂਦੇ ਕੀ ਕਰਨਾ, ਕਿਉਂਕਿ ਹੁਣ ਤੁਰੰਤ ਸਾਨੂੰ ਲੋੜ ਪੈ ਗਈ ਆ ਵੀ ਇੱਦਾਂ ਦੀ ਘਟਨਾ ਕੋਈ ਹੋਰ ਨਾ ਵਾਪਰ ਜਾਏ। ਪਰ ਮੈਂ ਸਮਝਦਾ ਵੀ ਇਹ ਗੁਰੂ ਦਰ ਦੇ ਉੱਤੇ ਹੀ ਆ ਕੇ ਕਿਉਂ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਕੀਤੀਆਂ ਜਾਂਦੀਆਂ, ਇਹ ਸਾਜ਼ਿਸ਼ ਜਿਹੜੀ ਆ ਇਹ ਜ਼ਰੂਰ ਜਿਹੜੀ ਆ ਇਹ ਨੰਗੀ ਹੋਣੀ ਚਾਹੀਦੀ ਆ। ਇਹੋ ਹੀ ਮੇਰੀ ਸਰਕਾਰ ਤੋਂ ਮੰਗ ਆ। ਮੈਂ ਤਾਂ ਚਾਹੁੰਦਾ ਵੀ ਸਰਕਾਰ ਦੂਸਰਿਆਂ ਨੂੰ ਕੋਸਦੇ ਰਹੇ, ਹੁਣ ਆਪਣੀ ਵਾਰ ਨੂੰ ਚੁੱਪ ਕਰਕੇ ਬੈਠੇ ਆ, ਅਤੇ ਫਿਰ ਚੁੱਪ ਕਰਕੇ ਬਹਿਣ ਵਾਲਾ ਜਿਹੜਾ ਮਸਲਾ ਆ ਇਹਨੂੰ ਗੁਰੂ ਸਾਹਿਬ ਕਿਰਪਾ ਕਰਨ, ਇਹ ਹੌਲੀ ਨਾ ਹੌਲੀ ਸਾਰੀਆਂ ਜਿਹੜੀਆਂ ਗੱਲਾਂ ਆ ਉਹ ਨੰਗੀਆਂ ਹੋਈਆਂ ਚਲੇ ਜਾਂਦੀਆਂ। ਇੱਕ ਅਸੀਂ ਦੂਜਾ, ਕਿਉਂਕਿ ਆਹ ਜਿੰਨਾ ਚੁਗਿਰਦਾ ਆ ਸਾਡਾ ਜਾਂ ਹੈਰੀਟੇਜ ਸਟਰੀਟ ਆ ਸਾਡੀ, ਪਹਿਲਾਂ ਤਾਂ ਸਰਕਾਰ ਨੇ ਉਹਦੀ ਕੇਅਰ ਹੀ ਕੋਈ ਨਹੀਂ ਕੀਤੀ, ਨਾ ਉੱਥੇ ਕੋਈ ਸਫਾਈ ਦਾ ਪ੍ਰਬੰਧ। ਅੱਗੇ ਉੱਥੇ ਸਾਰੇ ਆਪਣੇ LCD ਚੱਲਦੀਆਂ ਸੀ, ਲੋਕ ਜਿਉਂ ਦਰ ਤੋਂ ਉੱਥੋਂ ਪਾਰਕਿੰਗ 'ਚੋਂ ਆਉਂਦੇ ਸੀ, ਗੁਰੂ ਸ਼ਬਦ ਨਾਲ ਜੁੜਦੇ ਸੀ। ਹੁਣ ਅਸੀਂ ਇਹ ਯਤਨ ਕੀਤਾ ਵੀ ਇਹ ਇੱਥੇ ਸਾਰਿਆਂ 'ਤੇ ਕੈਮਰੇ ਵੱਧ ਤੋਂ ਵੱਧ ਲਾਈਏ, ਪਾਰਕਿੰਗ ਤੋਂ ਸ਼ੁਰੂ ਕਰਕੇ ਆ ਚੁਗਿਰਦੇ ਦੇ ਦੁਆਲੇ ਵੀ, ਤਾਂ ਕਿ ਕੋਈ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ। ਸੋ ਉਹ ਵੀ ਅਸੀਂ ਹੁਣ ਆਪਣਾ ਤੁਰੰਤ ਯਤਨ ਕਰ ਰਹੇ ਹਾਂ। ਦੇਖੋ ਹਾਲੇ ਕੁਛ ਘਟਨਾਵਾਂ ਜਿਹੜੀਆਂ ਆ, ਕੁਛ ਗੱਲਾਂ ਜਿਹੜੀਆਂ ਆ ਉਹ ਤੁਹਾਨੂੰ ਸਮੇਂ ਸਿਰ ਦੱਸ ਦਿਆਂਗੇ, ਉਹ ਤੁਹਾਡੇ ਕੋਲ ਕਨਵੇ ਕਰ ਦਿਆਂਗੇ। ਉਹ ਪੁਲਿਸ ਉਹ ਵੀ ਪੁਲਿਸ ਲੈ ਗਈ, ਪੁਲਿਸ ਨੇ ਆਪਣੀ ਕਸਟਡੀ 'ਚ ਲੈ ਲਿਆ। ਹਾਂਜੀ ਇਹ ਸਾਰਾ ਕੁਛ ਕਿਉਂਕਿ ਪੁਲਿਸ ਲੈ ਗਏ ਬੈਗ ਉਸ ਵੇਲੇ, ਉਹ ਹੁਣ ਪੁਲਿਸ ਜਿਹੜੀ ਆ ਉਹ ਤੁਹਾਨੂੰ ਆਪਣੇ ਉਹਦੇ ਬਾਰੇ ਦੱਸੂਗੀ, ਕਿਉਂਕਿ ਅਸੀਂ ਤਾਂ ਉਹ ਬੰਦੇ ਲੋਕੇਟ ਤੁਰੰਤ ਕਰਤੇ, ਐਪਰੀਹੈਂਡ ਕਰਤੇ ਮੁੰਡਿਆਂ ਸਾਡਿਆਂ ਨੇ ਬੜਾ। ਮੈਂ ਤਾਂ ਕਹਿੰਦਾ ਇਹਨਾਂ ਨੇ ਬੜੇ ਵਿਚਾਰਿਆਂ ਨੇ ਦਬਾਦਾਰ ਸੁਰੱਖਿਆ ਦੱਸਦਿਆਂ ਨੇ ਵੀ, CCTV ਵਾਲਿਆਂ ਨੇ ਵੀ ਬੜਾ ਯਤਨ ਕੀਤਾ, ਨਹੀਂ ਤਾਂ ਫਿਰ ਕਈ ਵਾਰੀ ਬੇਕਸੂਰੇ ਹੋਰ ਹੀ ਕੋਈ ਰਗੜੇ ਜਾਂਦੇ ਆ। ਸੋ ਮੈਂ ਤਾਂ ਇਹਨਾਂ ਨੂੰ ਵੀ ਸਮਝਦਾ ਵੀ ਇਹਨਾਂ ਨੇ ਬਹੁਤ ਆਪਣੀ ਡਿਊਟੀ ਜਿਹੜੀ ਬਾਖੂਬੀ ਨਿਭਾਈ। ਉਮਰ ਜਿੱਦਾਂ 35 ਕੁ, ਇੱਕ ਤਾਂ 35 ਕੁ ਸਾਲ ਦਾ, ਦੂਆ ਇੱਕ ਕੋਈ ਹੋਰ ਨਵਾਂ ਵਿਆਹ ਜੋੜਾ ਆ। ਦੇਖੋ ਮੈਂ ਤਾਂ ਇਹ ਸਮਝਦਾ ਵੀ ਪਿਛਲੇ ਮਾਰਚ ਤੋਂ ਇੱਕ ਕਾਰਜ ਸ਼ੁਰੂ ਹੋਇਆ ਸੀ, ਉਹ ਕਾਰਜ ਦੇ ਵਿੱਚ ਨਿਰਾਸ਼ਾ ਹੀ ਸਰਕਾਰ ਦੇ ਪੱਲੇ ਪਈ, ਏਜੰਸੀਆਂ ਦੇ ਪੱਲੇ ਨਿਰਾਸ਼ਾ ਹੀ ਪਈ, ਕੋਰਟ ਸੱਚ ਜਿਹੜਾ ਪ੍ਰਗਟ ਹੋ ਗਿਆ।
ਤੇ ਮੈਂ ਸਮਝਦਾ ਇਹ ਪਤਾ ਨਹੀਂ ਫੇਜ਼ 2 ਹੁਣ ਸ਼ੁਰੂ ਕੀਤਾ ਵੀ ਇਹ ਐਵੇਂ ਦਾ ਕਰਕੇ ਪਰ ਇੱਕ ਬੜੀ ਮੈਂ ਸਮਝਦਾ ਸਾਡੇ ਲਈ ਇੱਕ ਘਟਨਾ ਹਿਰਦੇ ਬਾਚ ਕਿਆ ਵੀ ਦਰਬਾਰ ਸਾਹਿਬ ਵੱਲ ਨੂੰ ਆ ਕੇ ਜਿਹੜੇ ਆ ਕੋਈ ਕਾਰਜ ਜਿਹੜੇ ਸ਼ੁਰੂ ਕੀਤੇ ਜਾਂਦੇ ਆ ਇਹ ਸਰਕਾਰਾਂ ਹੁਣ ਡਗਾਈ ਦੇ ਨਾਲ ਲੱਭਣ ਅਸੀਂ ਵੀ ਲੱਗੇ ਹੋ ਹਾਂ ਅਸੀਂ ਵੀ ਹੁਣ ਘੱਟ ਨਹੀਂ ਗੁਜ਼ਾਰਨੇ ਅਸੀਂ ਆਪਣੇ ਤੌਰ 'ਤੇ ਕਿਉਂਕਿ ਅੰਦਰਲਾ ਸਾਡਾ ਨੈੱਟਵਰਕ ਜਿਹੜਾ ਸੀਸੀ ਫੁੱਟ ਜਿਹੜਾ ਬਹੁਤ ਮਤਲਬ ਜ਼ਬਰਦਸਤ ਆ ਹੁਣ ਅਸੀਂ ਤੁਰੰਤ ਲਾ ਕੇ ਸਕੈਨਰ ਸਾਰਿਆਂ ਦੀਆਂ ਕਿਉਂਕਿ ਅਸੀਂ ਕਈ ਵਾਰੀ ਅਸੀਂ ਸ਼ਰਧਾਲੂਆਂ ਦੀ ਸ਼ਰਧਾ ਵੀ ਨਹੀਂ ਭੰਗ ਕਰਨੀ ਚਾਹੁੰਦੇ ਪਰ ਹੁਣ ਨਾਓ ਇਟ ਇਜ਼ ਏ ਨੀਡ ਆਫ ਦਾ ਆਰ ਹੁਣ ਸਾਨੂੰ ਇਹ ਕਰਨਾ ਹੀ ਪਊਗਾ ਅਤੇ ਅਸੀਂ ਆਪਣੇ ਜਿਹੜੇ ਬਾਹਰਲੇ ਪਾਸੇ ਵੀ ਆ ਅਸੀਂ ਆਪਣਾ ਦੇਖਾਂਗੇ ਸਾਰਾ ਤਾਂ ਕਿ ਅਸੀਂ ਆਪਣੇ ਪ੍ਰਬੰਧ ਨੂੰ ਕਿਸੇ ਪੱਖ ਤੋਂ ਵੀ ਢਿੱਲੇ ਨਾ ਰਹਿਣ ਦਈਏ ਜਿਹਨੇ ਮਜ਼ਬੂਤੀ ਨਾਲ ਆਪਣੀ ਸੇਵਾ ਜਿਹੜੀ ਹੈ ਡਿਊਟੀ ਨਿਭਾਈ ਮਨਸ਼ਾ ਇਹਦੇ ਪਿੱਛੇ ਡਿਸਟਰਬੈਂਸ ਹੀ ਆ ਕੋਈ ਸਿਆਸੀ ਰੋਟੀਆਂ ਸੇਕਣ ਦੀ ਜਿਹੜੀ ਮਨਸ਼ਾ ਦੇ ਨਾਲ ਇਹ ਮੁੜ ਕੇ ਜਿਹੜੇ ਹਾਲਾਤ ਆ ਪੰਜਾਬ ਦੇ ਗੰਧਲੇ ਹੋਣ ਅਤੇ ਮੁੜ ਕੇ ਉਹਦੇ ਤਹਿਤ ਫਿਰ ਆਪਣਾ ਸਿਆਸੀ ਮਨਸ਼ਾ ਜਿਹੜੀ ਉਹ ਪੂਰੀ ਕੀਤੀ ਜਾ ਸਕੇ ਦੇਖੋ ਜਿਹੜੀ ਸਾਡੀ ਟੀਮ ਆ ਉਹ ਸਾਡੇ ਕੋਲੋਂ ਮੈਂ ਕਿਉਂਕਿ ਹੁਣ ਘੰਟਾ ਹੋ ਗਿਆ ਮੈਨੂੰ ਆਏ ਨੂੰ ਮੈਂ ਤਾਂ ਤੜਕੇ ਮੈਨੂੰ ਸਹਿਬਾਜ਼ ਸਾਡਾ ਸਕੱਤਰ ਆ ਅਮੀਰ ਸਕੱਤਰ ਨੇ ਦੱਸਿਆ ਮੈਂ ਤਾਂ ਸੱਚਖੰਡ ਨੂੰ ਨਿਤਨੇਮ ਕਰਦਾ ਸੀ ਉਸ ਲਈ ਦੌੜਾਂ ਉਹਦੇ ਲਈ ਅਸੀਂ ਤੁਰੇ ਹਾਂ ਕਿਉਂਕਿ ਹੁਣ ਤਫਤੀਸ਼ ਜਿਹੜੀ ਉਹ ਪੁਲਿਸ ਨੇ ਕਰਨੀ ਆ ਅਸੀਂ ਆਪਦਾ ਜਿਹੜਾ ਸਾਡੇ ਕੋਲ ਸਿਸਟਮ ਹੈ ਅਸੀਂ ਉਸ ਸਿਸਟਮ 'ਤੇ ਹੋਰ ਮਜ਼ਬੂਤੀ ਨਾਲ ਕੰਮ ਕਰਾਂਗੇ ਵੀ ਇੱਦਾਂ ਦੀ ਕੋਈ ਗੱਲ ਨਾ ਹੋ ਸਕੇ ਦੇਖੋ ਕੁਦਰਤੀ ਆ ਵੀ ਜਿਹੜੀ ਆਪਣੇ ਸੰਗਤ ਆ ਉਹਨੂੰ ਐਵੇਂ ਦਾ ਮਹਿਸੂਸ ਹੁੰਦਾ ਪਰ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿੰਦਾ ਥੋੜ੍ਹੀ ਵੀ ਘਬਰਾਹਟ ਨਾ ਲਿਆਓ ਜਿਹੜੇ ਕਾਰਨ ਵਾਲੇ ਸੀ ਉਹ ਫੜੇ ਗਏ ਪੁਲਿਸ ਨੇ ਐਪਰੀਹੈਂਡ ਕਰ ਲਏ ਸਾਡੇ ਆਪਣੇ ਸਟਾਫ ਨੇ ਐਪਰੀਹੈਂਡ ਕਰਵਾ ਤੇ ਉਹ ਪਰ ਆਹ ਮਾਹੌਲ ਜਿਹੜਾ ਤੁਸੀਂ ਵੀ ਅੰਦਰ ਦੇਖਿਆ ਇੱਥੇ ਗੁਰੂ ਵਰਤਦਾ ਇਹ ਆਪਾਂ ਕਈ ਵਾਰੀ ਬੰਦੇ ਕਹਿੰਦੇ ਨੇ ਵੀ ਸ਼ਾਇਦ ਇਹ ਜਿਹੜੇ ਮੈਂ ਸਮਝਦਾ ਸੀਸੀਟੀਵੀ ਫੁਟੇਜ ਦੇ ਸਾਡੇ ਸੁਰੱਖਿਆ ਦੱਸਦੇ ਇਹ ਵੀ ਗੁਰੂ ਹੀ ਵਰਤਿਆ ਕਿ ਅੰਮ੍ਰਿਤ ਵੇਲਾ ਅੱਧੀ ਰਾਤ ਦਾ ਵੇਲਾ ਅਤੇ ਗੁਰੂ ਸਾਹਿਬ ਜੀ ਨੇ ਆਪ ਹੀ ਸਾਰੀ ਇਹ ਕਾਰਵਾਈ ਕਰਵਾਈ ਸੰਗਤਾਂ ਵੱਧ ਚੜ ਕੇ ਆਉਣ ਔਰ ਨਾਲ ਮੈਂ ਇੱਕ ਬੇਨਤੀ ਹੋਰ ਵੀ ਕਰੂੰਗਾ ਵੀ ਉਹਨਾਂ ਕੇ ਸਮਾਨ ਲਿਆਉਣ ਜਿੰਨਾ ਕੁ ਲੋੜ ਹੁੰਦੀ ਆ ਇਸ਼ਨਾਨ ਪਾਣੀ ਕਰਨ ਦਾ ਹੁੰਦਾ ਕੋਈ ਹੋਰ ਉਹ ਇੱਦਾਂ ਦਾ ਰੱਖਣ ਸੋ ਇਸ ਕਰਕੇ ਸੰਗਤਾਂ ਨੂੰ ਮੈਂ ਤੁਹਾਡੇ ਮੀਡੀਆ ਦੇ ਅਸੀਂ ਬੇਨਤੀ ਕਰਦਾ ਬਈ ਆਪਾਂ ਨੂੰ ਕੋਈ ਗੱਲ ਨਹੀਂ ਇਹ ਸਰਵਿਸ ਕਰਨ ਵਾਲੇ ਆਪਣਾ ਕੰਮ ਕਰੀ ਜਾਂਦੇ ਗੁਰੂ ਆਪਣਾ ਕਾਰਜ ਕਰੀ ਜਾਂਦਾ ਸੰਗਤਾਂ ਨੇ ਨਤਮਸਤਕ ਜਿੱਦਾਂ ਪਹਿਲਾਂ ਹੁੰਦੀਆਂ ਸੀ ਉਦਾਂ ਹੀ ਹੋ ਇਹ ਤਾਂ ਹੁਣ ਇਹ ਤਾਂ ਹੁਣ ਪੁਲਿਸ ਦਾ ਮਸਲਾ ਆ ਜੀ ਇਸ ਤਰ੍ਹਾਂ ਕਿਉਂਕਿ ਪਹਿਲਾਂ ਤਾਂ ਉਹ ਕਿਉਂਕਿ ਸੀਸੀਟੀਵੀ ਹੈ ਹੀ ਨਹੀਂ ਉਹ ਬਾਹਰਲੇ ਪਾਸੇ ਆ ਉੱਥੇ ਤਾਂ ਅਸੀਂ ਹੁਣ ਕੈਮਰੇ ਹੁਣ ਲਾ ਰਹੇ ਹਾਂ ਹੁਣ ਯਤਨ ਕਰਾਂਗੇ ਲਾਉਣ ਉਹ ਸਾਡੀ ਵੀ ਘੋਖ ਜਾ ਰਹੀ ਆ ਉਹ ਜਿਹੜੇ ਪੁਲਿਸ ਵੀ ਘੋਖ ਕਰੂਗੀ ਉਹ ਜਿਹੜਾ ਕੁਛ ਸਾਰਾ ਕੁਛ ਤੁਹਾਡੇ ਸਾਹਮਣੇ ਲਿਆ ਕੋਈ ਦਿੱਕਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ